ਮੈਂ ਪਹਿਲਾ ਜਾਨਵਰ ਲਿਆਂਦਾ ਉਹਦਾ ਨਾਮ ਵੀ ਜੈਕ ਹੀ ਰੱਖਿਆ ਜੀ। ਉਹਦੇ ਬਾਅਦ ਚ ਉਹਨੂੰ ਕੋਈ ਪ੍ਰੋਬਲਮ ਆ ਗਈ ਜੀ। ਉਹਦੇ ਕਰਕੇ ਉਹ 1-1.5 ਦਿਨ ਚ ਮਤਲਬ ਕਿ ਉਹਨੂੰ ਅਟੈਕ ਹੋ ਗਿਆ ਜੀ। ਉਹ ਮਰ ਗਿਆ। ਚੰਨਾ ਕਹਿ ਸਕਦੇ ਝੋਰੇ ਪੈਂਦੇ ਸੀ ਜੀ। ਉਹਨੂੰ ਵੇਖ ਕੇ ਕਿਤੇ ਲਾਗੇ ਤੁਰਿਆ ਫਿਰਦਾ ਜੀ। ਤੇ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ। ਘਰ ਦੇ ਵੀ ਕਹਿੰਦੇ ਕਿ ਬਿਮਾਰ ਨਾ ਹੋਈ, ਤੇਰਾ ਜਿਹੜਾ ਜੀ ਕਰਦਾ ਤੂੰ ਲੈ ਆ ਜਾ ਕੇ। ਜੀ। ਨਹੀਂ ਮੈਂ ਰਾਤ ਨੂੰ ਇੱਥੋਂ ਗਿਆ ਵਾਂ ਜੀ। ਤੇ 10:30 ਵਜੇ ਮੈਂ ਰਾਤ ਨੂੰ ਕੁੱਤਾ ਲੈ ਕੇ ਘਰ ਆ ਗਿਆ। ਮੈਂ ਫਿਰ ਆ ਨਹੀਂ ਗਿਆ ਵੀ ਨਾ ਜਦੋਂ ਮੈਨੂੰ ਉਹਨਾਂ ਨੇ ਕਹਿਤਾ ਕਿ ਸੇਮ ਹੀ ਚੀਜ਼ ਪਈ ਆ, ਕਿਉਂਕਿ ਮੈਨੂੰ ਲਗਾ ਵੀ ਇੰਨਾ ਕੁ ਹੋ ਗਿਆ ਸੀ ਇਹਦੇ ਨਾਲ ਜੀ। ਜਿਹੜਾ ਪਹਿਲਾ ਜੈਕ ਸੀ। ਜੀ।